ਰਜਵੰਤ ਕੌਰ ਬਸਰ ਕੀ ਭੈਣੀ ਪਿੰਡ ਮੇਰੀ ਚਾਹ ਦੀ ਦੁਕਾਨ ਹੈ ਨਰਾਇਣਗੜ੍ਹ ਚੌਂਕ ਸਬਜ਼ੀ ਦੀ ਦੁਕਾਨ ਆ ਗੱਲ ਕੋਈ ਨਹੀਂ ਹੁੰਦੀ ਉਹ ਆਣ ਕੇ ਸਾਡੀ ਅੱਡੇ 'ਤੇ ਗੱਲ ਪੈਂਦਾ ਸਾਡਾ ਅੱਡਾ ਖਿਲਾਰ ਦਿੰਦਾ ਉਹ ਮੁੰਡਾ ਤਾਂ ਕੁਲਫੀ ਲਾਉਂਦਾ ਪਰ 2 ਸਾਲ ਤੋਂ ਕੁਲਫੀ ਵੀ ਨਹੀਂ ਲਾਉਂਦਾ ਫਰਿੰਸ ਉਹ ਕਹਿੰਦਾ ਵੀ ਤੁਹਾਨੂੰ ਮੈਂ ਇੱਥੇ ਅੱਡੇ 'ਤੇ ਰਹਿਣ ਨਹੀਂ ਦੇਣਾ ਚੂੜਿਆਂ ਨੂੰ ਮੈਂ ਇੱਥੇ ਰਹਿਣ ਨਹੀਂ ਦੇਣਾ ਚੂੜੇ ਤੋਂ ਬਗੈਰ ਸਾਨੂੰ ਗੱਲ ਨਹੀਂ ਕਰਦਾ ਚੂੜਾ ਕਹਿ ਕੇ ਗਾਲਾਂ ਕੱਢਦਾ ਸਾਡੇ ਮੇਰੀ ਕੁੜੀ ਦੇ ਗੱਲ ਪਿਆ ਹੋਸਪਿਟਲ ਵੀ ਸਾਹਮਣੇ ਸੁਰਿੰਦਰ ਲੈ ਕੇ ਗਏ ਹਾਂ ਉਹਨਾਂ ਜਵਾਬ ਦੇ ਤਾ ਉਹ ਕਹਿੰਦੇ ਵੀ ਇਹਦਾ ਬੀਬੀ ਬਿਲਕੁਲ ਡੈਡ ਹੋ ਗਿਆ ਇਹਨੂੰ ਲੈ ਜਾਓ ਹੋਰ ਕੇ ਹਸਪਤਾਲ ਉਦੋਂ ਵੀ ਇਹ ਮੁੰਡਾ ਸਾਡੇ ਗੱਲ ਪਿਆ ਸਾਡੇ ਬੰਚ ਪਲਟੇ ਗਚਕਾਂ ਮੋਹ ਪੜੀ ਦਾ ਤਹਿਸ ਨਹਿਸ ਕਰਕੇ ਆਇਆ ਇਸ SI ਨੇ ਇੱਕ ਦਰਖਾਸਤ ਲੈ ਲੈਂਦਾ ਸਾਡੀ ਕੋਈ ਕਾਰਵਾਈ ਨਹੀਂ ਕਰਦਾ ਸਖਚੈਨ ਸਿੰਘ ਕਹਿਣ ਨੂੰ ਤਾਂ ਜੀ ਨਹੀਂ ਕਰਦਾ ਇਹ ਸਾਲ ਦਾ ਮਾਮਲਾ ਚੱਲਦਾ ਸਾਲ ਮੋਟਰਸਾਈਕਲ ਭੰਨਿਆ ਬੁੱਢੇ ਦੇ ਡਾਂਗਾਂ ਮਾਰੀਆਂ ਸਲੱਗਰ ਮਾਰੇ ਉਸ ਪਤਾ ਨਹੀਂ ਉਹਦੇ ਕੋਲ ਕੀ ਲੈਂਦੇ ਆ ਫਿਰ ਸਾਨੂੰ ਸਖਚੈਨ ਕਹਿੰਦਾ ਉਹਦੇ ਘਰ ਜਾਓ ਜਾ ਕੇ ਉਹਨੂੰ ਕਹੋ ਆਪਣਾ ਮੁੰਡਾ ਪੇਸ਼ ਕਰਾਓ ਕਿਉਂ ਸਾਡੇ ਉਹ ਗੱਲ ਨਾ ਬਹਿ ਜਾਣਗੇ ਇਹਨੂੰ ਇਨਸਾਫ ਮਿਲਿਆ ਸਾਨੂੰ ਸਾਡੀ ਸੁਣਾਈ ਕਿਉਂ ਨਹੀਂ ਹੁੰਦੀ ਸਾਲ ਤੋਂ ਸਾਡੀਆਂ ਇੰਨੀਆਂ ਦਰਖਾਸਤਾਂ ਸਾਡੀਆਂ ਸੱਟਾਂ ਲੱਗ ਜਾਂਦੀਆਂ ਸਾਡੇ ਗੱਲ ਪੈਂਦਾ ਜਦੋਂ ਮਰਜ਼ੀ ਕੁੱਟ ਜਾਂਦਾ ਸਿਰ ਪਾੜ ਜਾਂਦਾ ਧਰਨਾ ਹੀ ਲਾਇਆ ਠਾਣੇ ਦੇ ਬੂਹੇ ਗਾੜੀ ਛਾਡਾ ਬਾਈਪਾਸ ਮੰਗ ਕਰਦੇ ਹਾਂ ਸਖਚੈਨ ਠਾਣੇ 'ਚ ਨਹੀਂ ਰਹਿਣਾ ਚਾਹੀਦਾ ਸਾਡੇ ਸਾਹਮਣੇ ਆਵੇ ਸਾਨੂੰ ਪੁੱਛੇ ਕਿਉਂ ਧਰਨਾ ਲਾਇਆ ਤੁਸੀਂ ਲਖਵਿੰਦਰ ਕੌਰ ਨਰਾਇਣਗੜ੍ਹ ਦੇ ਕੁਛ ਨਹੀਂ ਮੈਂ ਇਹਨਾਂ ਦੇ ਕੋਲ ਦੁਕਾਨ 'ਤੇ ਬੈਠੀ ਸੀ ਜਦੋਂ ਮੈਂ ਦੁਕਾਨ ਤੋਂ ਆਈ 8:30 ਉਹ 5-6 ਮੁੰਡੇ ਲੈ ਕੇ ਇਹਨਾਂ ਦੇ ਗੱਲ ਪੈ ਗਿਆ ਕੁੱਟ ਮਾਰ ਕੀਤੀ ਇਹਨਾਂ ਨਾਲ ਅਤੇ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਵਾ ਵੀ ਦੁਕਾਨ ਆ ਕੇ ਸੰਭਾਲ ਲਾ ਅਤੇ ਉਹਨਾਂ ਨੇ ਮੈਨੂੰ ਸੱਟਾਂ ਲਾਤੀਆਂ ਮੈਨੂੰ ਲੈ ਕੇ ਮੰਮੀ ਠਾਣੇ ਚਲੇ ਗਈ ਆ ਸੱਸ ਮੇਰੀ ਹਾਂਜੀ ਅਤੇ ਫਿਰ ਮੈਂ ਗਈ ਹਾਂ ਨਾ ਗੱਲੇ ਦੇ ਵਿੱਚ ਕੋਈ ਪੈਸਾ ਹੈਗਾ ਮੈਂ ਦੁਕਾਨ ਵੀ ਸਾਰੀ ਖਿਲਾਰ ਕੇ ਗਈ ਮੇਰੇ ਉੱਥੋਂ ਦੇ ਕਿਸੇ ਗੱਲ ਤੋਂ ਨਹੀਂ ਹੈ ਦੁਕਾਨ ਸੰਭਾਲਣ ਦੇ ਮੈਂ ਇਹਨਾਂ ਦੇ ਕੋਲੋਂ ਆਈ ਹਾਲੇ ਮੈਂ ਘਰੇ ਆਈ ਹਾਂ ਬੱਚੇ ਲੈ ਕੇ ਅਤੇ ਉਹਨਾਂ ਨੇ ਮੇਰੇ ਘਰ ਆਉਣ ਤੋਂ ਹੀ ਹਾਲੇ ਮੈਂ ਆਈ ਹਾਂ ਅਤੇ ਉਹਨਾਂ ਨੇ ਮਗਰੋਂ ਇਹਨੂੰ ਕੁੱਟ ਦਿੱਤਾ ਵਾ ਸੱਟਾਂ ਸਿਰ ਦੇ ਵਿੱਚ ਆਹ ਵੇਖੋ ਸਿਰ ਦੇ ਵਿੱਚ ਸੱਟਾਂ ਮਾਰੀਆਂ ਹੈ ਫਿਰ ਇਹਨੂੰ ਇਹਨਾਂ ਨੇ ਕੜੇ ਕੁੜੇ ਮਾਰੇ ਇਹਦੇ ਸਿਰ 'ਚ ਇਹਨਾਂ ਦੇ ਪੰਚ ਪੁੰਚ ਮਾਰੇ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ ਨਾ ਉਹਨਾਂ ਨੇ ਪਤਾ ਲਿਆ ਵਾ ਕੋਈ ਵੀ ਅਸੀਂ ਉਹਨਾਂ ਕੋਲ ਆਏ ਵੀ ਉਹਨਾਂ ਕੋਈ ਨਹੀਂ ਪਤਾ ਲਿਆ ਸਾਨੂੰ ਪੁੱਛਿਆ ਤੱਕ ਨਹੀਂ ਆ ਵੀ ਬੰਦਾ ਹੈਗਾ ਵਾ ਕਿ ਮਰ ਗਿਆ ਵਾ ਵੀ ਉਹ ਇੱਥੇ SI ਰਹਿਣਾ ਨਹੀਂ ਚਾਹੀਦਾ ਕਿਉਂਕਿ ਸਾਲ ਹੋ ਗਿਆ ਸਾਡਾ 20,000 ਦਾ 50,000 ਦਾ ਨੁਕਸਾਨ ਪਹਿਲਾਂ ਵੀ ਕੀਤਾ ਇਹਨੇ ਸਾਲ ਮੂੰਗਫਲੀ ਰੇੜੀਆਂ ਸਾਡੀਆਂ ਸਾਰੀਆਂ ਡੱਬੇ ਗਚਕਾਂ ਦੇ ਖਰਾਬ ਕੀਤੇ ਕੋਈ ਇਨਸਾਫ ਨਹੀਂ ਹੈਗਾ ਸਾਡਾ ਇਹਨਾਂ ਦਾ ਝਗੜਾ ਹੋਇਆ ਜੀ ਪਰਸੋਂ 17 ਤਰੀਕ ਨੂੰ ਰਾਤ ਦੇ ਵੇਲੇ ਹੋਇਆ ਸੀ ਅਸੀਂ ਇਹਨਾਂ ਨੂੰ ਡਾਕਟ ਦਿੱਤੀ ਹੈ ਇਹਨਾਂ ਦਾ ਜਿਹੜਾ ਰਿਜ਼ਲਟ ਆਉਣ 'ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ ਅਤੇ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ ਅਸੀਂ ਮੇਰੇ ਧਿਆਨ 'ਚ ਇਹ ਮੈਟਰ ਮੈਂ ਖੁਦ ਡੀਲ ਕਰੂੰਗਾ ਇਹ ਬੰਦੇ ਫੜ ਕੇ ਅੰਦਰ ਦਊਂਗਾ ਬਿਲਕੁਲ ਡੈਫੀਨੇਟ 100%